ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਸੈਗਮੈਂਟ ਵਿੱਚ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੇਰਾ ਸਾਥ ਦਿੰਦੇ ਆ ਨਵਨੀਤ ਕੌਰ ਬੈਂਸ, ਜਿਹੜੇ ਕਿ ਕਾਉਂਸਲਰ ਨੇ ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਦੇ ਨਾਲ। ਅੱਜ ਸਾਡਾ ਵਿਸ਼ਾ ਰਹੇਗਾ ਜਿਸ ਤਰ੍ਹਾਂ ਅਸੀਂ ਇੱਕ ਵਾਰ ਇਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਕਾਉਂਸਲਿੰਗ ਹੁੰਦੀ ਕੀ ਹੈ, ਉਸਦੀ ਕੀ ਇੰਪੋਰਟੈਂਸ ਹੈ, ਪਰ ਬਹੁਤ ਸਾਰੇ ਏਰੀਆਜ਼ ਨੇ ਜਿਹਦੇ 'ਚ ਕਿ ਅੱਜ ਅਸੀਂ ਕਾਉਂਸਲਿੰਗ ਲੈ ਸਕਦੇ ਹਾਂ। ਕਿਹੜੇ ਉਹ ਏਰੀਆਜ਼ ਨੇ ਜਿਹਨਾਂ ਕਿ ਅਸੀਂ ਆਈਡੈਂਟੀਫਾਈ ਕਰਕੇ ਬੈਨੀਫਿਟ ਲੈ ਸਕਦੇ ਹਾਂ, ਆਓ ਇਸ ਸੰਬੰਧ ਵਿੱਚ ਅੱਜ ਗੱਲਬਾਤ ਕਰਦੇ ਹਾਂ ਨਵਨੀਤ ਕੌਰ ਬੈਂਸ ਨਾਲ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਹਰਪ੍ਰੀਤ ਸਿੰਘ ਜੀ। ਥੈਂਕ ਯੂ ਜੀ। ਸੋ ਲਾਸਟ ਟਾਈਮ ਅਸੀਂ ਗੱਲ ਕੀਤੀ ਸੀ ਕਾਉਂਸਲਿੰਗ ਦੀ ਜਿਹੜੀ ਇੰਪੋਰਟੈਂਸ ਹੈਗੀ ਹੈ, ਕਿਉਂ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਅੱਜ ਸਮਾਜ ਦੇ ਵਿੱਚ ਬਹੁਤ ਸਾਰੇ ਇਸ਼ੂਜ਼ ਨੇ, ਚੈਲੇਂਜਸ ਜਿਹੜੇ ਲੋਕ ਫੇਸ ਕਰ ਰਹੇ ਨੇ, ਪਰ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਨਹੀਂ ਅਸੀਂ ਯੂ ਨੋ ਵੀ ਆਰ ਨਾਟ ਆਊਟਵਰਡ ਗੋਇੰਗ, ਅਸੀਂ ਕਹਿੰਦੇ ਨਹੀਂ ਯਾਰ ਆਪਣੇ ਆਪ ਹੀ ਸੋਲਵ ਹੋ ਜਾਏਗੀ, ਪਰ ਉਹ ਨਹੀਂ ਸੋਲਵ ਹੁੰਦੀ ਤਾਂ ਡਿਪਰੈਸ਼ਨ ਤੱਕ ਗੱਲ ਚਲੀ ਜਾਂਦੀ ਹੈਗੀ। ਹਾਂਜੀ। ਸੋ ਕਿਹੜੇ ਕਿਹੜੇ ਏਰੀਆਜ਼ ਨੇ ਜਿਹਦੇ 'ਚ ਕਿ ਬੰਦਾ ਜਾ ਕੇ ਕਾਉਂਸਲਿੰਗ ਲੈ ਸਕਦਾ ਹੈਗਾ, ਅਤੇ ਕੀ ਇੱਕੋ ਹੀ ਕਾਉਂਸਲਰ ਜਿਹੜਾ ਹਰ ਕਿਸਮ ਦੀ ਕਾਉਂਸਲਿੰਗ ਦੇ ਸਕਦਾ ਹੈ, ਜਾਂ ਵੱਖਰੇ ਵੱਖਰੇ ਕਾਉਂਸਲਰਸ ਵੱਖਰੀ ਕਾਉਂਸਲਿੰਗ ਦਿੰਦੇ ਹੈਗੇ? ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗੀ ਕਿ ਨਾ ਤਾਂ ਕਾਉਂਸਲਰ ਨੂੰ ਪਤਾ ਹੈ ਵੀ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ, ਅਤੇ ਨਾ ਡਾਕਟਰ ਨੂੰ ਪਤਾ ਹੈ ਕਿ ਕਿਸੇ ਨੂੰ ਕੋਈ ਬਿਮਾਰੀ ਹੈ। ਸੋ ਜਿਹੜੀ ਮੇਨ ਚੀਜ਼ ਹੈ, ਜਿਹੜਾ ਵੀ ਇਹ ਪ੍ਰੋਗਰਾਮ ਸੁਣ ਰਿਹਾ ਇੰਡੀਵਿਜੁਅਲੀ, ਉਹਨਾਂ ਆਪਾਂ ਸਾਰਿਆਂ ਦੀ ਰਿਸਪੋਂਸੀਬਿਲਿਟੀ ਹੈ ਕਿ ਆਪਾਂ ਆਪਣੀ ਫੈਮਿਲੀ ਨੂੰ ਦੇਖੀਏ, ਐਂਡ ਆਪਣੇ ਫਰੈਂਡ ਸਰਕਲ ਨੂੰ ਦੇਖੀਏ, ਐਂਡ ਜਿਹੜੇ ਜਾਣਨ ਵਾਲੇ ਨੇ ਈਵਨ ਐਟ ਵਰਕ। ਜੇ ਸਾਨੂੰ ਲੱਗਦਾ ਹੈ ਕਿ ਕਿਸੇ ਨੂੰ ਕਾਉਂਸਲਿੰਗ ਦੀ ਲੋੜ ਹੈ, ਸੋ ਫਿਰ ਤੁਸੀਂ ਕਹੋਗੇ ਉਹਦੇ 'ਚ ਸਾਈਨਸ ਕਿਹੜੇ ਹੋ ਸਕਦੇ ਨੇ? ਉਹਦੇ ਵਿੱਚ ਜੇ ਉਹ ਇਨਸਾਨ ਬਾਰ ਬਾਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਤੁਸੀਂ ਉਹਨੂੰ ਕੋਈ ਸਪੋਰਟ ਨਹੀਂ ਦੇ ਪਾ ਰਹੇ, ਇਹਦਾ ਮਤਲਬ ਹੈ ਕਿ ਤੁਸੀਂ ਕਹਿ ਸਕਦੇ ਉਹਨਾਂ ਨੂੰ ਵੀ ਦੇਖੋ ਆਈ ਐਮ ਨੋਟ ਪ੍ਰੋਫੈਸ਼ਨਲ, ਮੈਂ ਤੁਹਾਨੂੰ ਕੋਈ ਐਡਵਾਈਸ ਨਹੀਂ ਦੇ ਸਕਦਾ, ਪਰ ਯੈਸ ਦੇਰ ਇਜ਼ ਅ ਕਾਉਂਸਲਿੰਗ ਅਵੇਲੇਬਲ, ਤੁਸੀਂ ਫੇਸਬੁੱਕ 'ਤੇ ਜਾ ਕੇ ਦੇਖ ਲਓ, ਮੂਵਿੰਗ ਫੋਰਵਰਡ ਫੈਮਿਲੀ ਸਰਵਿਸਿਜ਼ ਆਪਸ਼ਨਸ ਹੈਗੀਆਂ ਨੇ, ਬਹੁਤ ਡਿਫਰੈਂਟ ਡਿਫਰੈਂਟ ਏਜੰਸੀਜ਼ ਨੇ ਜਿੱਥੇ ਉਹ ਜਾ ਸਕਦੇ ਨੇ। ਸੋ ਉਹਦੇ ਵਿੱਚ ਇਸ਼ੂਜ਼ ਕਿਹੜੇ ਕਿਹੜੇ ਹੋ ਸਕਦੇ ਨੇ? ਕਈ ਵਾਰੀ ਅਸੀਂ ਦੇਖ ਕੇ ਕਹਿ ਦਿੰਦੇ ਹਾਂ ਇਹ ਇਨਸਾਨ ਮੈਨੂੰ ਲੱਗਦਾ ਥੋੜ੍ਹਾ ਜ਼ਰੂਰਤ ਤੋਂ ਜ਼ਿਆਦਾ ਪੀਂਦਾ ਹੈ, ਹੈ ਨਾ, ਅਤੇ ਅਸੀਂ ਕਹਿ ਦਿੰਦੇ ਹਾਂ, ਪਰ ਜਦੋਂ ਤੱਕ ਉਹ ਰੈਡੀ ਨਹੀਂ ਉਦੋਂ ਤੱਕ ਉਹਨੇ ਹੈਲਪ ਨਹੀਂ ਲੈਣੀ। ਪਰ ਇਫ ਮੇ ਬੀ ਵਨ ਡੇ ਦੇ ਸੇ ਕਿ ਮੈਨੂੰ ਨਾ ਚੰਗੀ ਨਹੀਂ ਲੱਗਦੀ, ਮੈਂ ਬਹੁਤ ਸ਼ਰਾਬ ਪੀਂਦਾ, ਪਰ ਆਈ ਡੋਂਟ ਲਾਈਕ ਇਟ, ਅਤੇ ਫਿਰ ਤੁਸੀਂ ਉਸ ਵੇਲੇ ਇਟਸ ਅ ਗੁੱਡ ਟਾਈਮ ਟੂ ਸੇ ਕਿ ਅੱਛਾ ਤੁਸੀਂ ਫਿਰ ਯੂ ਨੋ ਕਾਉਂਸਲਰ ਨਾਲ ਜਾ ਕੇ ਮਿਲੋ ਅਤੇ ਗੱਲਬਾਤ ਕਰੋ, ਸ਼ਾਇਦ ਤੁਹਾਨੂੰ ਕੋਈ ਆਈਡੀਆਜ਼ ਮਿਲ ਜਾਣ ਕਿ ਹਾਊ ਯੂ ਕੈਨ ਮੂਵ ਯੂਰ ਲਾਈਫ। ਸੋ ਨਰੂ ਜੀ, ਇਹ ਜਿਹੜਾ ਤੁਸੀਂ ਪੁਆਇੰਟ ਟੱਚ ਕੀਤਾ ਨਾ, ਕਿਉਂਕਿ ਤੁਸੀਂ ਸ਼ੁਰੂਆਤ ਹੀ ਕੀਤੀ ਐਲਕੋਹਲ ਤੋਂ, ਤਾਂ ਇਹੋ ਜਿਹੇ ਬਹੁਤ ਸਾਰੇ ਕੇਸਿਸ ਸੁਣਨ ਨੂੰ ਮਿਲਦੇ ਨੇ, ਫੋਨਸ ਵੀ ਸਾਨੂੰ ਆਉਂਦੇ ਨੇ, ਜਿਹਦੇ 'ਚ ਕਿ ਲੇਡੀਜ਼ ਖਾਸ ਤੌਰ 'ਤੇ ਕਹਿੰਦੀਆਂ ਜੀ ਕਿ ਸਾਨੂੰ ਕੋਈ ਦੱਸੋ ਕਿੱਥੇ ਜਾਈਏ, ਪਰ ਕੀ ਕਾਉਂਸਲਰ ਘਰ ਆ ਜਾਏਗਾ, ਕਿਉਂਕਿ ਅਜੇ ਮੇਰਾ ਪਤੀ ਤਿਆਰ ਨਹੀਂ ਕਿ ਉਹ ਜਾ ਕੇ ਯੂ ਨੋ ਗੱਲਬਾਤ ਕਰਨ। ਸੋ ਇਹੋ ਜਿਹੇ ਕੇਸਿਸ ਦੇ ਵਿੱਚ ਕੀ ਕੀਤਾ ਜਾ ਸਕਦਾ ਹੈ, ਕਿ ਕੀ ਘਰ ਆ ਕੇ ਵੀ ਸਰਵਿਸਿਜ਼ ਮਿਲ ਸਕਦੀਆਂ ਨੇ, ਜਾਂ ਪਰਸਨ ਜਦੋਂ ਤੱਕ ਆਪ ਰੈਡੀ ਨਹੀਂ ਹੁੰਦਾ ਫੈਮਿਲੀ ਕੁਝ ਨਹੀਂ ਕਰ ਸਕਦੀ? ਹਾਂਜੀ, ਜਦੋਂ ਤੱਕ ਆਪ ਇਨਸਾਨ ਰੈਡੀ ਨਹੀਂ ਹੁੰਦਾ ਉਦੋਂ ਤੱਕ ਫੈਮਿਲੀ ਨਹੀਂ ਕੁਛ ਕਰ ਸਕਦੀ। ਕਈ ਵਾਰੀ ਤੁਹਾਡੇ ਫਰੈਂਡਸ ਐਂਡ ਫੈਮਿਲੀ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਆ ਕੇ ਤੁਹਾਡੇ ਨਾਲ ਬੈਠ ਕੇ ਤੁਹਾਡੇ ਹਸਬੈਂਡ ਨਾਲ ਜਾਂ ਵਾਈਫ ਨਾਲ ਬਹਿ ਕੇ ਗੱਲ ਕਰ ਸਕਦੇ ਨੇ, ਤੁਹਾਨੂੰ ਇਮੋਸ਼ਨਲ ਸਪੋਰਟ ਦੇ ਸਕਦੇ ਨੇ, ਐਂਡ ਇਫ ਯੂ ਨੋ ਦੋਜ਼ ਪੀਪਲ ਹੂ ਕੈਨ ਬੀ ਰੈਡੀ ਟੂ ਕਮ, ਪਰ ਉਹ ਕਾਉਂਸਲਿੰਗ ਨਹੀਂ ਕਰ ਸਕਦੇ, ਪਰ ਮੋਸਟਲੀ ਦੇ ਹੈਵ ਟੂ ਬੀ ਰੈਡੀ। ਐਂਡ ਤੁਸੀਂ, ਮੇਰਾ ਖਿਆਲ ਹੈ ਕਿ ਕਈ ਵਾਰੀ ਜਿਹੜੇ ਡਰੱਗ ਐਂਡ ਐਲਕੋਹਲ ਇਸ਼ੂ ਹੁੰਦਾ, ਉਹਦੇ 'ਚ ਪਹਿਲਾਂ ਉਹ ਡਾਕਟਰ ਦੇ ਚਲੇ ਜਾਣ 'ਤੇ ਮੱਚ ਬੈਟਰ ਹੁੰਦਾ, ਦੈਨ ਡਾਕਟਰ ਕੈਨ ਰਿਫਰ ਦੈਮ ਫਰਦਰ ਕਿ ਕਿੱਥੇ, ਕਿਉਂਕਿ ਇਸ ਮੋਸਟਲੀ ਫਿਜ਼ੀਕਲ ਡਿਪੈਂਡੈਂਸੀ ਵੀ ਹੁੰਦੀ ਹੈ ਜੀ, ਅਤੇ ਉਹਦੇ ਨਾਲ ਜ਼ਿਆਦਾ ਹੈਲਪ ਹੋ ਸਕਦੀ ਹੈ। ਸੋ ਜੇ ਤੁਹਾਨੂੰ ਲੱਗਦਾ ਤੁਸੀਂ ਕਾਉਂਸਲ ਨੂੰ ਭੇਜ ਸਕਦੇ ਹੋ, ਉਹਨਾਂ ਨੂੰ ਗਰੁੱਪ 'ਚ ਭੇਜ ਸਕਦੇ ਹੋ, ਦੇਰ ਇਜ਼ ਮੈਨੀ ਡਿਫਰੈਂਟ ਟਾਈਪ ਆਫ ਗਰੁੱਪਸ ਆਊਟ ਦੇਅਰ ਜਿਹੜੇ ਕਿ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ, ਡਰੱਗ ਐਂਡ ਐਲਕੋਹਲ ਰਿਲੇਟਡ ਗਰੁੱਪਸ ਹੁੰਦੇ ਜਿੱਥੇ ਉਹਨਾਂ ਨੂੰ ਸਪੋਰਟ ਮਿਲਦੀ ਹੈ। ਸੋ ਯੈਸ, ਵੈਰੀ ਗੁੱਡ ਕੁਐਸਚਨ, ਬਟ ਨਹੀਂ, ਕਾਉਂਸਲਰ ਜਿਹੜੇ ਉਹ ਘਰ ਨਹੀਂ ਆਉਂਦੇ, ਨਾ ਡਾਕਟਰ ਹੀ ਘਰ ਆਉਂਦਾ, ਸੋ ਮੋਸਟਲੀ ਦੇ ਹੈਵ ਟੂ ਗੋ, ਐਂਡ ਦ ਮੇਨ ਰੀਜ਼ਨ ਬਿਹਾਈਂਡ ਇਟ ਕਿ ਜੇ ਪਰਸਨ ਰੈਡੀ ਨਹੀਂ ਗਾ, ਕਾਉਂਸਲਿੰਗ ਉਹਨਾਂ 'ਤੇ ਵਰਕ ਨਹੀਂ ਕਰੇਗੀ। ਹਾਂਜੀ। ਸੋ ਹੋਰ ਕਈ ਸਾਈਨਸ ਹੁੰਦੇ ਨੇ, ਜਿੱਦਾਂ ਕਿਸੇ ਨੂੰ ਮੈਰਿਜ ਦੇ ਇਸ਼ੂ ਹੈ ਅਤੇ ਉਹ ਦੋਨੋਂ ਰਿਜ਼ੋਲਵ ਨਹੀਂ ਕਰ ਪਾ ਰਹੇ, ਸੋ ਤੁਹਾਨੂੰ ਪਤਾ ਵੀ ਇਸ਼ੂ ਹੈ, ਐਂਡ ਦੇ ਆਰ ਓਪਨ ਕਿ ਉਹ ਕਿਤੋਂ ਸਪੋਰਟ ਲੈਣ, ਤੁਸੀਂ ਉਹਨਾਂ ਨੂੰ ਵੀ ਦੱਸ ਸਕਦੇ ਹੋ ਕਿ ਵਾਈ ਡੋਂਟ ਯੂ ਕਾਲ ਇਨ ਅ ਕਾਉਂਸਲਰ, ਐਂਡ ਦੇ ਇਜ਼ ਕਪਲ ਕਾਉਂਸਲਿੰਗ ਹੁੰਦੀ ਹੈ, ਉੱਥੇ ਜਾ ਕੇ ਤੁਸੀਂ ਸ਼ੇਅਰ ਕਰ ਸਕਦੇ ਹੋ, ਦੈਨ ਯੂ ਕੈਨ ਸੋਰਟ ਆਊਟ ਦੋ ਇਸ਼ੂਜ਼। ਕਈਆਂ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਡਿਸਬਿਲਿਟੀ ਹੁੰਦੀ ਹੈ, ਅਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਨਾਂ ਨੂੰ ਕਿੱਦਾਂ ਹੈਂਡਲ ਕਰੀਏ, ਸੋ ਅਗੇਨ ਟਾਕ ਟੂ ਦ ਸਕੂਲ ਐਂਡ ਫਾਈਂਡ ਆਊਟ ਇਫ ਦ ਸਕੂਲ ਕਾਉਂਸਲਰ ਕੈਨ ਟਾਕ ਟੂ ਦੈਮ, ਐਂਡ ਦੈਨ ਉਹਨਾਂ ਨੂੰ ਡਿਫਰੈਂਟ ਡਿਫਰੈਂਟ ਉਹਨਾਂ ਨੂੰ ਡਾਇਗਨੋਸ ਕੀਤਾ ਜਾਵੇ ਕਿ ਉਹ ਕਿਹੜੇ ਕੈਟਾਗਰੀ 'ਚ ਨੇ, ਅਤੇ ਉਹਨਾਂ ਨੂੰ ਕਿੱਦਾਂ ਅਰਲੀ ਹੈਲਪ। ਇਹ ਵੀ ਇੱਕ ਬਹੁਤ ਵੱਡਾ ਟੈਬੂ ਹੈ, ਕਈ ਵਾਰੀ ਆਪਣੇ ਬੱਚੇ ਜਿਹੜੇ ਨੇ ਉਹਨਾਂ ਨੂੰ ਸੋਰਟ ਆਫ ਕੁਛ ਨਾ ਕੁਛ ਡਿਸਬਿਲਿਟੀ ਹੁੰਦੀ ਹੈ, ਵੈਰੀ ਲਾਈਟ ਹੁੰਦੀ ਹੈ, ਪਰ ਉਹਨੂੰ ਡਿਨਾਇਲ 'ਚ ਲੈ ਲਿਆ ਜਾਂਦਾ ਕਿ ਨਹੀਂ ਸਾਡਾ ਬੱਚਾ ਨਹੀਂ ਇੱਦਾਂ ਹੋ ਸਕਦਾ, ਐਕਚੁਅਲੀ ਤੁਸੀਂ ਉਹਨੂੰ ਉਹਦੀ ਲਾਈਫ ਨੂੰ ਖਰਾਬ ਕਰ ਰਹੇ ਹੋ ਬਾਏ ਸੇਇੰਗ ਕਿ ਨਹੀਂ ਇਹ ਬਿਲਕੁਲ ਠੀਕ ਹੈ। ਜੇ ਤੁਸੀਂ ਉਹਨਾਂ ਨੂੰ ਭੇਜ ਦਿੰਦੇ ਹੋ ਜਿਹੜੇ ਪ੍ਰੋਗਰਾਮ 'ਚ ਉਹਨਾਂ ਨੂੰ ਲੋੜ ਹੈ ਜਾਣ ਦੀ, ਉਹਦੇ ਨਾਲ ਉਹਨਾਂ ਨੂੰ ਬਹੁਤ ਸਪੋਰਟ ਮਿਲਦੀ ਹੈ, ਦੇ ਡੋਂਟ ਗੈਟ ਲੋਸਟ ਇਨ
ਨਹੀਂ ਤੇ ਉਹ ਕਿੰਡਰਗਾਰਟਨ ਗ੍ਰੇਡ 1 2 3 ਵਿੱਚ ਹੀ ਉਹਨਾਂ ਨੂੰ ਬਿਹਾਈਂਡ ਹੋ ਜਾਂਦੇ ਆ ਜੇ ਉਹਨਾਂ ਨੂੰ ਨਾ ਟੇਕ ਕੇਅਰ ਕੀਤੀ ਜਾਵੇ ਐਂਡ ਇਹ ਚੀਜ਼ ਮੈਂ ਨੋਟ ਕੀਤੀ ਹੈ ਕਿ ਵੈਸਟਰਨ ਵਰਲਡ ਵਿੱਚ ਜਿਹੜੇ ਪੇਰੈਂਟਸ ਹੈ ਦੇ ਆਰ ਵੈਰੀ ਓਪਨ ਅਬਾਊਟ ਦੈਟ ਦੇ ਮੇਕ ਸ਼ੋਰ ਦੇ ਅਸੈਸ ਦੇ ਚਾਈਲਡ ਰਾਈਟ ਫਰੋਮ ਦਾ ਬਿਗਨਿੰਗ ਐਂਡ ਕੋਸ਼ਿਸ਼ ਕਰਦੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਪੋਰਟ ਦਿੱਤੀ ਜਾਵੇ ਰਾਈਟ ਹਾਂਜੀ ਇੱਕ ਹੋਰ ਇਸ਼ੂ ਜਿਹੜਾ ਸਮਾਜ ਦੇ ਦੇਖ ਰਹੇ ਡਾਇਵੋਰਸ ਰੇਟ ਸਾਡੇ ਬਹੁਤ ਵੱਧਦਾ ਜਾ ਰਿਹਾ ਹੈ ਆਰ ਯੂ ਆਫ ਦਾ ਓਪੀਨੀਅਨ ਕਿ ਜੇ ਸਹੀ ਸਮੇਂ ਦੇ ਉੱਤੇ ਹਸਬੈਂਡ ਵਾਈਫ ਆ ਕੇ ਗੱਲਬਾਤ ਕਰ ਲੈਣ ਕਾਉਂਸਲਰ ਨਾਲ ਤਾਂ ਸਿਚੁਏਸ਼ਨ ਸੋਲਵ ਹੋ ਸਕਦੀ ਹੈ ਅਤੇ ਦੂਸਰਾ ਕੀ ਕਾਰਨ ਤੁਸੀਂ ਸਮਝਦੇ ਹੈਗੇ ਹੋ ਕਿ ਮੈਰਿਜਿਸ ਅੱਜ ਸਟੇਬਲ ਨਹੀਂ ਹੋ ਰਹੀਆਂ ਕੀ ਇਜ਼ ਇਟ ਜਸਟ ਬਿਕੋਜ਼ ਆਫ ਈਗੋ ਪ੍ਰੋਬਲਮਸ ਔਰ ਮੈਰਿਟਲ ਐਕਸਟਰਾ ਮੈਰਿਟਲ ਰਿਲੇਸ਼ਨਸ ਵਾਟ ਇਜ਼ ਇਟ ਜਿਹੜੇ ਕਿ ਕਾਰਨ ਪ੍ਰੋਬਲਮਸ ਆ ਰਹੀ ਟੂਡੇ ਆਈ ਐਮ ਮੇਨਲੀ ਗੋਇੰਗ ਟੂ ਟੱਚ ਬੇਸ ਔਨ ਕਾਉਂਸਲਿੰਗ ਐਸ ਸਬਜੈਕਟ ਦੇ ਵਿੱਚ ਇਟਸ ਅ ਹਿਊਜ ਟੌਪਿਕ ਇਟਸੈਲਫ ਯੂ ਨੋ ਆਲ ਆਈ ਕੈਨ ਸੇ ਇਜ਼ ਜਦੋਂ ਮੈਰਿਟਲ ਪ੍ਰੋਬਲਮ ਸ਼ੁਰੂ ਹੁੰਦੀ ਹੈ ਜੇ ਫੈਮਿਲੀ ਮੈਂਬਰਸ ਵੀ ਓਪਨ ਹੋਣ ਕਾਉਂਸਲਿੰਗ ਲਈ ਐਂਡ ਕਪਲ ਵੀ ਓਪਨ ਹੋਵੇ ਕਾਉਂਸਲਿੰਗ ਲਈ ਯੈਸ ਦ ਮੈਰਿਜ ਕੈਨ ਬੀ ਸੇਵਡ ਦੈਟਸ ਆਲ ਆਈ ਲਾਈਕ ਟੂ ਸੇ ਐਂਡ ਈਵਨ ਇਫ ਇਟਸ ਨੋਟ ਸੇਵਡ ਐਟ ਲੀਸਟ ਦੇ ਕੈਨ ਸੈਪਰੇਟ ਇਨ ਅ ਗੁੱਡ ਮੈਨਰਸ ਦੇ ਵੋਨ ਬੀ ਚਿਲਡਰਨ ਵਿਲ ਨੋਟ ਸਫਰ ਐਂਡ ਦੇ ਵਿਲ ਨੋਟ ਸਫਰ ਫੈਮਿਲੀ ਮੈਂਬਰ ਵਿਲ ਨੋਟ ਸਫਰ ਸੋ ਉਹਦੇ ਵਿੱਚ ਬਹੁਤ ਤੁਹਾਨੂੰ ਫਾਇਦਾ ਹੋ ਜਾਂਦਾ ਹੈ ਕਿ ਹਾਊ ਕੈਨ ਵੀ ਹੈਂਡਲ ਦਿਸ ਇਨ ਅ ਵੈਰੀ ਸਿਵਲ ਵੇ ਐਂਡ ਜਿਹੜੀ ਮੇਨ ਚੀਜ਼ ਹੈ ਉਹਦੇ ਵਿੱਚ ਕਈ ਵਾਰੀ ਪ੍ਰੋਪਰਟੀ ਸੈਟਲਮੈਂਟ ਹੁੰਦੀ ਹੈ ਸੋ ਦੈਨ ਇਟਸ ਨੋਟ ਦੈਟ ਦ ਲੋਇਰਸ ਆਰ ਟੇਕਿੰਗ ਆਲ ਯੋਰ ਮਨੀ ਐਂਡ ਯੂ ਆਰ ਨੋਟ ਗੈਟਿੰਗ ਐਨੀਥਿੰਗ ਸੋ ਆਈ ਵੁੱਡ ਸੇ ਦੈਟ ਮੀਡੀਏਸ਼ਨ ਕਾਉਂਸਲਿੰਗ ਐਵਰੀਥਿੰਗ ਕੈਨ ਰੀਅਲੀ ਹੈਲਪ ਯੂ ਵੈਨ ਯੂ ਆਰ ਨੋਟ ਕੰਪੈਟੇਬਲ ਯੂਜਲੀ ਜਦੋਂ ਦੋ ਜਣਿਆਂ ਵਿੱਚ ਡਿਵੋਰਸ ਹੁੰਦਾ there is a huge compatibility issue right. that's what I like to say baad vich ki hunda unna ch they know but jehdi main cheez hai oh compatibility issue hunda so je compatibility shuru to hi hundi hai they can adjust jadon compatibility bahut zyada wide difference hunda utthe fir oh ਨਾ ਰਹਿਣਾ ਜਿਹੜਾ ਮੱਚ ਕਈ ਵਾਰੀ ਬੈਟਰ ਹੁੰਦਾ ਦੈਨ ਇਕੱਠੇ ਰਹਿ ਕੇ ਸਾਰੀ ਜ਼ਿੰਦਗੀ ਲੜਨਾ ਰਾਈਟ ਸੋ ਅਗੇਨ ਇਹਦੇ ਵਿੱਚ ਕਾਉਂਸਲਰ ਜਿਹੜਾ ਮਦਦ ਕਰ ਸਕਦਾ ਉਹਨਾਂ ਨੂੰ ਗਾਈਡਲਾਈਨਸ ਦੇ ਸਕਦਾ ਹੈਗਾ ਕਿ ਇਹ ਰਿਸੋਰਸਿਸ ਨੇ ਜਿਹਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ ਹਾਂਜੀ ਇੱਕ ਚੀਜ਼ ਤੇ ਜਿਹੜਾ ਤੁਸੀਂ ਸਟ੍ਰੈਸ ਬਾਰ ਬਾਰ ਕਰ ਰਹੇ ਹੋ ਹੈਗਾ ਕਿ ਯੂ ਹੈਵ ਟੂ ਬੀ ਰੈਡੀ ਫੋਰ ਦੈਟ ਕਿ ਕਾਉਂਸਲਰਸ ਤੁਹਾਡੇ ਤੇ ਥੋਪ ਨਹੀਂ ਸਕਣਗੇ ਕਿ ਤੁਹਾਨੂੰ ਸਿਰਫ ਦੱਸ ਸਕਦੇ ਨੇ ਬਾਕੀ ਫੈਸਲਾ ਤੁਸੀਂ ਹੀ ਕਰਨਾ ਹੈ ਬਿਲਕੁਲ ਸੋ ਕਾਉਂਸਲਰਸ ਆਰ ਜਸਟ ਅ ਕਾਈਂਡ ਆਫ ਮਿਡਲ ਮੈਨ ਜਿਹੜੇ ਤੁਹਾਨੂੰ ਆਪਸ਼ਨਸ ਦੱਸ ਰਹੇ ਨੇ ਨਾ ਕਿ ਕੋਈ ਫੈਸਲਾ ਸੁਣਾ ਰਹੇ ਹਾਂਜੀ ਰਾਈਟ ਐਂਡ ਜਦੋਂ ਕਾਉਂਸਲਰ ਕੋਲ ਤੁਸੀਂ ਜਾਂਦੇ ਹੋ ਵੈਨ ਯੂ ਸ਼ੇਅਰ ਯੂਰ ਫੀਲਿੰਗਸ ਐਂਡ ਤੁਹਾਨੂੰ ਆਪ ਨੂੰ ਵੀ ਕਈ ਵਾਰੀ ਨਹੀਂ ਪਤਾ ਹੁੰਦਾ ਦਿਸ ਇਜ਼ ਹਾਊ ਯੂ ਫੀਲ ਅਬਾਊਟ ਦ ਸਿਚੁਏਸ਼ਨ ਐਂਡ ਦੈਟਸ ਵਾਟ ਆਈ ਨੋਟਿਸ ਕਿ ਦੋ ਤਿੰਨ ਸੈਸ਼ਨਸ ਦੇ ਵਿੱਚ ਯੂ ਸਟਾਰਟ ਫੀਲਿੰਗ ਮੋਰ ਇਮਪਾਵਰ ਕਿ ਉਹ ਆਈ ਨੈਵਰ ਨਿਊ ਕਿ ਦਿਸ ਇਜ਼ ਵਾਟ ਆਈ ਵਾਂਟਿਡ ਐਂਡ ਇੱਥੇ ਇੱਕ ਫਿਰ ਆਪਣਾ ਪੀਸ ਆ ਜਾਂਦਾ ਆਪਣੇ ਕਲਚਰ ਦਾ ਵੀ ਆਰ ਨੋਟ ਰੇਜ਼ਡ with our feelings we are more raised aa karo how you feel what you want was never the issue right and so jadon apan marriage vi chale jande ha fir we don't know how we feel we don't know what we want what we need and aa culture jada hai ithe everybody feels that and mostly people feel ki asan chahida aa nahi chahida log blunt ne bol dende ne jabki assi apni bhavna nu daba ke rakh lende because unhan nu raise kita gaya ki how do you feel right. about this and we never been raised especially at least my generation or yours and now hun assi apne bacche pal rahe hain ki what do you want what do you like what do you don't like and oh keh dende ne and nobody minds that jadon assi idda keh dende assi sanu aa changa nahi lagda how dare tusi bacche ho ke idda kidda keh sakde ho so ਇਹ ਇੱਕ ਬਹੁਤ ਵੱਡਾ ਪੀਸ ਹੈ ਜਿਹੜਾ ਆਪਣੇ ਕਲਚਰ ਨੂੰ ਵੀ ਡੂ ਨੀਡ ਟੂ ਅੰਡਰਸਟੈਂਡ ਕਿ ਵੀ ਆਰ ਨੋਟ ਰੇਜ਼ਡ ਵਿਦ ਫੀਲਿੰਗਸ ਸੋ ਵੈਨ ਯੂ ਗੋ ਟੂ ਅ ਕਾਉਂਸਲਰ ਯੂ ਆਈਡੈਂਟੀਫਾਈ ਯੋਰ ਓਨ ਫੀਲਿੰਗਸ ਵਟ ਯੂ ਲਾਈਕ ਵਟ ਯੂ ਡੋਂਟ ਲਾਈਕ ਐਂਡ ਉਹਦੇ ਬੇਸ ਦੇ ਉੱਤੇ ਤੁਸੀਂ ਫਿਰ ਡਿਸੀਜਨ ਲੈਂਦੇ ਹੋ ਕਾਉਂਸਲਰ ਡਜ਼ ਨੋਟ ਮੇਕ ਐਨੀ ਡਿਸੀਜਨ ਕਾਉਂਸਲਰ ਡਜ਼ ਨੋਟ ਗਿਵ ਯੂ ਐਨੀ ਐਡਵਾਈਸ ਕਾਉਂਸਲਰ ਬੇਸਿਕਲੀ ਗਿਵ ਯੂ ਵਟ ਆਪਸ਼ਨਸ ਯੂ ਹੈਵ ਆਹ ਵੀ ਇੱਕ ਤਰੀਕਾ ਆਹ ਵੀ ਇੱਕ ਆਹ ਵੀ ਐਂਡ ਯੂ ਚੂਜ਼ ਐਂਡ ਇਫ ਯੂ ਡੋਂਟ ਫੀਲ ਲਾਈਕ ਚੂਜ਼ਿੰਗ ਦੈਟਸ ਫਾਈਨ ਜੇ ਤੁਹਾਨੂੰ ਕਾਉਂਸਲਰ ਨਹੀਂ ਚੰਗਾ ਲੱਗਦਾ ਤੁਹਾਨੂੰ ਲੱਗਦਾ ਉਹ ਨਹੀਂ ਤੁਹਾਨੂੰ ਸੁਣ ਰਿਹਾ ਆਪਣੀਆਂ ਹੀ ਗੱਲਾਂ ਮਾਰ ਰਿਹਾ ਜਾਂ ਜੋ ਵੀ ਹੈ ਸੋ ਚੇਂਜ ਕਾਉਂਸਲਰ ਡੂ ਨੋਟ ਸਟੇ ਵਿਦ ਦ ਸੇਮ ਕਾਉਂਸਲਰ ਆਈ ਸਟਰੋਂਗਲੀ ਰੈਕਮੈਂਡ ki you need to like your counselor like doesn't mean ki they become your friend like right. means that you need to feel that you've been helped je tonu lagda tonu help nahi ho rahi then it's a good idea to stop the counseling and have another counselor but do give a chance ਜੇ ਤੁਸੀਂ ਇੱਕ ਵੀ ਇੱਕੋ ਸੈਸ਼ਨ ਤੋਂ ਬਾਅਦ ਡਿਸਾਈਡ ਕਰਦੇ ਹੋ ਕਈ ਵਾਰੀ ਤੁਹਾਨੂੰ ਹਜੇ ਪੱਕਾ ਨਹੀਂ ਪਤਾ ਹੁੰਦਾ ਸੋ ਦੋ ਤਿੰਨ ਸੈਸ਼ਨ ਲੈਣ ਤੋਂ ਬਾਅਦ ਉਹ ਸਮਾਂ ਲੱਗੇਗਾ ਤੁਹਾਨੂੰ ਵੀ ਓਪਨ ਹੁੰਦੇ ਤੇ ਜਿਹੜਾ ਕਾਉਂਸਲਰ ਉਸ ਨੂੰ ਵੀ ਸਮਝਣ ਦੇ ਵਿੱਚ ਸਾਰੇ ਜੋ ਸਿਨੈਰੀਓ ਹੋਏਗਾ ਉਸ ਦੇ ਵਿੱਚ ਟਾਈਮ ਲੱਗੇਗਾ ਹਾਂਜੀ ਰਾਈਟ ਇਟ ਵਾਸ ਅ ਪਲੇਜ਼ਰ ਟਾਕਿੰਗ ਟੂ ਯੂ ਥੈਂਕ ਯੂ ਫॉर योर टाइम ਥੈਂਕ ਯੂ ਹਰਪ੍ਰੀਤ ਸਿੰਘ ਜੀ